नमस्कार बच्चों, पंजाबी दी क्लास विच तुहाडा स्वागत है। हाँ बच्चो, मैं तुहानू करवा रही सी साहित्यमाला। साहित्यमाला दा भाग एक यानी कि पाठ एक भाई वीर सिंह पूरा हो चुके है। अज मैं तुहानू तुहाडी दूजी पुस्तक कहानियां ते एकांगी दी पुस्तक वनंगी विचों पार्ट फर्स्ट करवान लगी हैं। एसपी पब्लिकेशन वाले की बुक है वनंगी, बुक चेंज है। पिछले साल रंग सी साहित्यिक रंग, पर ऐसा लगी है वनंगी। साहित्यमाला अते दूसरी बुक का नाम है वनंगी। ध्यान नाल देखो बच्चो, ये तुहाडी बुक है। इस बुक का मैं तुहानू फस्ट लैसन करवा रही हूँ। फस्ट लैसन दा कहानी भाग की है, देखो। फर्स्ट चैप्टर कहानी भाग है। पाठ का नाम है पाठ पहला, यानी कि फर्स्ट पाठ है जन्मदिन। सविंदर सिंह उप्पल दी लिखी हुई है, सविंदर सिंह उप्पल दी। पाठ है जन्मदिन, सविंदर सिंह उप्पल द्वारा रचिया गया है। लेखक की जान पहचान, पहला आप लेखक के बारे जानकारी हासिल करते हैं। सविंदर सिंह जी की लेखक जेडे कि जिन्होंने के लिखिया है, सविंदर सिंह उप्पल का जन्म 8 अप्रैल 1924 ईस्वी माता श्रीमती जयवंती अते पिता श्री फकीर सिंह दे घर पिंड धमियाल जिला रावलपिंडी पाकिस्तान विखे होया। पिंड तो दसवीं करण उपरांत गार्डन कॉलेज रावलपिंडी विच दाखल होए। इत्थों ही अंग्रेजी दी एमए पास कीती। उन्होंने दसवीं पास कित्थों कीती सी? पिंड तो ही। पिंड तो दसवीं करण उपरांत कित्थे गए? रावलपिंडी यानी कि पाकिस्तान विच। गार्डन कॉलेज विच इन्होंने एडमिशन लिया। इत्थों ही अंग्रेजी दी एमए कीती, यानी कि रावलपिंडी विच ही। पंजाब दी वंड पिछों उन्होंने शिमले आ के पंजाबी दी एमए पास कीती। पंजाब दी जदों वंड होई, जदों भारत ते पाकिस्तान दी वंड होई, पंजाब दी वंड पिछों उन्होंने शिमले आ के पंजाबी दी एमए पास कर ली। यह बी एम कॉलेज विखे बतौर प्रोफेसर पंजाबी रहे। बाद विच खालसा कॉलेज दिल्ली विखे पंजाबी दे प्रोफेसर लगे ते 1964 ईस्वी पंजाब च पीएचडी कीती। पीएचडी कित्थों कीती? पंजाबी विच पीएचडी कीती। केड़े साल च? 1964 विच। उप्पल एक सफल कहानीकार है। उन्होंने कुड़ी पोठोहार दी ढेंदे मुनारे भरा भरावां दे दुध ते बुद्ध अपना देश पराया देश हाला भी नास नहीं होया। लक्ष्मण रेखा कच्चा रंग कुसंबदा वासा स्वर्ग दा आदि कहानी संग्रह लिखे। इन्हां तो इलावा उन्हां दियां पंजाबी कहानीकार पंजाबी नावल विधि ते विचार नौरंग सिंह जीवन ते रचना मेरी प्रतिनिध रचना नानक सिंह ते उसकी कला आदि कुछ होर पुस्तकां हन। इन्हां दे जिहड़े किताबां जिहड़े इन्हां ने लिखिया उन्हां दे नाम ने। उप्पल नूं पंजाबी साहित समीख्या बोर्ड जलंधर वल्लों लक्ष्मण रेखा पुस्तक उत्तों पुरस्कारित किया गया। पंजाबी साहित अकादमी दिल्ली अते संत निधान सिंह केसर मेमोरियल कमेटी बैकोंक वल्लों भी आप नूं सन्मानित किया गया। ठीक है।
ਇਹ ਸੀ ਪੇਜ ਨੰਬਰ 5। ਹੁਣ ਦੇਖੋ ਜਨਮਦਿਨ ਮੂਲ ਪਾਠ, ਜਨਮਦਿਨ ਜਿਹੜਾ ਪਾਠ ਆ ਉਹਦਾ ਮੂਲ ਪਾਠ ਕੀ ਹੈ। ਦੇਖੋ ਜਿਉਂ ਹੀ ਜੁਗਲ ਪ੍ਰਸਾਦ ਦੀ 5 ਰੁਪਏ ਤਨਖਾਹ ਵਧੀ, ਜਿਉਂ ਹੀ ਯਾਨੀ ਕਿ ਜਿਵੇਂ ਹੀ ਜੁਗਲ ਪ੍ਰਸਾਦ ਦੀ 5 ਰੁਪਏ ਤਨਖਾਹ ਵਧੀ, ਉਸ ਆਪਣੇ ਸਭ ਤੋਂ ਛੋਟੇ ਲੜਕੇ ਜੋਤੀ ਨੂੰ ਮੁੱਢ ਤੋਂ ਹੀ ਅੰਗਰੇਜ਼ੀ ਪੜ੍ਹਾਈ ਜਾਣ ਵਾਲੇ ਅਤੇ ਨਵੀਆਂ ਵਿੱਦਿਅਕ ਵਿਉਂਤਾਂ ਅਨੁਸਾਰ ਚੱਲ ਰਹੇ ਕਿਸੇ ਸਕੂਲ ਵਿੱਚ ਦਾਖਲ ਕਰਾਉਣ ਦੀ ਚਿਰ ਸੋਚੀ ਸਦਰ ਪੂਰੀ ਕਰਨੀ ਚਾਹੀ, ਪਰ ਉਸਦੀ ਪਤਨੀ ਤਾਂ ਪਤੀ ਦੀ ਤਨਖਾਹ ਵਧਣ ਦੀ ਕਈ ਦਿਨਾਂ ਤੋਂ ਲੱਗੀ ਆਸ ਰਾਹੀਂ ਘਰ ਦੀਆਂ ਕਈ ਥੋੜ੍ਹਾ ਪੂਰੀਆਂ ਕਰਨ ਦੀ ਸੋਚੀ ਬੈਠੀ ਸੀ। ਘਰ ਦੀਆਂ ਥੋੜ੍ਹਾ ਜਿਹੜੀ ਘਰ ਦੀਆਂ ਲੋੜਾਂ ਜ਼ਰੂਰੀ ਸਮਾਨ ਦੀਆਂ ਘਰ ਦੀਆਂ ਥੋੜ੍ਹਾ ਪੂਰੀਆਂ ਕਰਨ ਦੀ ਸੋਚੀ ਬੈਠੀ ਸੀ। ਜੋਤੀ ਨੂੰ ਅਜਿਹੇ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਰਾਉਣ ਦੀ ਗੱਲ ਸੁਣ ਕੇ ਦੇਵ ਜੀ ਕੁਝ ਚਿਰ ਲਈ ਸੋਚੀ ਪੈ ਗਈ, ਪਰ ਆਖਿਰ ਇਹ ਆਖ ਬਿਨਾਂ ਨਾ ਰਹਿ ਸਕੀ, ਆਖ ਯਾਨੀ ਕਿ ਕਹੇ ਬਿਨਾਂ ਨਾ ਰਹਿ ਸਕੀ। ਮੈਂ ਤਾਂ ਕਹਿੰਦੀ ਹਾਂ ਜੋਤੀ ਨੂੰ ਕਿਸੇ ਛੋਟੇ ਮੋਟੇ ਸਕੂਲ ਵਿੱਚ ਦਾਖਲ ਕਰਾ ਦਿਓ, ਅਸੀਂ ਕਿੱਥੇ ਭਰ ਸਕਣਾ ਆ 5 ਰੁਪਏ ਮਹੀਨਾ ਫੀਸ। ਓਏ ਭਲੀਏ ਲੋਕੇ, ਇਹ ਜਿਹੜੀ 5 ਰੁਪਏ ਤਨਖਾਹ ਵਧੀਏ, ਇਹੋ ਸਮਝੀ ਨਹੀਂ ਵਧੀ। ਹਾਏ ਹਾਏ ਇੰਜ ਨਾ ਆਖੋ। ਅਤੇ ਜੋਤੀ ਨੂੰ ਚਾਵਾਂ ਮਲਾਰਾਂ ਨਾਲ ਨਵੀਨ ਵਿਉਂਤਾ ਅਨੁਸਾਰ ਚੱਲ ਰਹੇ ਲਾਗਲੇ ਸਕੂਲ ਵਿੱਚ ਦਾਖਲ ਕਰਾ ਦਿੱਤਾ, ਯਾਨੀ ਕਿ ਪਾਸ ਵਾਲੇ ਲਾਗਲੇ ਪਾਸ ਵਾਲੇ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਜੁਗਲ ਪ੍ਰਸਾਦ ਜਿੱਥੇ ਇਹ ਚਾਹੁੰਦਾ ਸੀ ਕਿ ਉਸ ਦਾ ਲੜਕਾ ਅੰਗਰੇਜ਼ੀ ਵਿੱਚ ਪ੍ਰਵੀਨ ਹੋਵੇ, ਉੱਥੇ ਉਹ ਜ਼ਿਆਦਾ ਇਸ ਕਰਕੇ ਇਹੋ ਜਿਹੇ ਸਕੂਲ ਵਿੱਚ ਮੁੰਡੇ ਨੂੰ ਦਾਖਲ ਕਰਵਾਉਣਾ ਜ਼ਰੂਰੀ ਸਮਝਦਾ ਸੀ ਕਿ ਉੱਥੇ ਇੱਕ ਸ਼ਖਸੀਅਤ ਨੂੰ ਪੁਗਰਨ ਲਈ ਲੋੜੀ ਦੀ ਤਰ੍ਹਾਂ ਦੇ ਅਵਸਰ ਦਿੱਤੇ ਜਾਂਦੇ, ਲੋੜੀਂਦੇ ਤਰ੍ਹਾਂ ਦੇ ਅਵਸਰ ਦਿੱਤੇ ਜਾਂਦੇ ਹਨ। ਅਵਸਰ ਹੁੰਦਾ ਮੌਕੇ। ਕਦੀ ਕਦੀ ਉਹ ਦਫ਼ਤਰ ਜਾਣ ਸਮੇਂ ਘਰੋਂ ਕੁਝ ਸਵੇਰੇ ਟੁਰ ਜਾਂਦਾ ਸੀ ਅਤੇ ਅਜਿਹੇ ਸਕੂਲਾਂ ਦੇ ਬਾਹਰ ਖਲੋ ਕੇ ਵੇਖਦਾ ਕਿ ਬੱਚੇ ਚੰਗੇ ਕੱਪੜੇ ਪਾਏ, ਊਚ ਨੀਚ ਤੋਂ ਬੇਲਾਕ ਨਿਖਰੇ ਭੁਖਰੇ ਹੌਲੀ ਹੌਲੀ ਇੱਕ ਦੂਜੇ ਨਾਲ ਗੱਲਾਂ ਕਰਦੇ, ਆਪਸ ਵਿੱਚ ਪਿਆਰ ਨਾਲ ਖੇਡਦੇ, ਗਾਲ ਕੱਢਣੀ ਤਾਂ ਉਹਨਾਂ ਦੀਆਂ ਉਸਤਾਨੀਆਂ ਅਨੁਸਾਰ ਪਾਪ ਸੀ। ਬਿਨਾਂ ਝਿਜਕ ਉਹ ਹਰ ਇੱਕ ਨਾਲ ਗੱਲਾਂ ਕਰ ਲੈਂਦੇ। ਉਹ ਉਤਸ਼ਾਹ ਭਰਪੂਰ, ਆਪਣੇ ਆਪ 'ਤੇ ਪੂਰਾ ਭਰੋਸਾ ਹੋਣ ਕਾਰਨ ਉਹ ਅਵਸਰ ਅਨੁਸਾਰ ਗੱਲ ਸੋਚ ਸਕਦੇ। ਇਹੋ ਜਿਹੀਆਂ ਹੀ ਕੁਝ ਗੱਲਾਂ ਸਨ ਜਿਨ੍ਹਾਂ ਕਾਰਨ ਜੁਗਲ ਪ੍ਰਸਾਦ ਦੀ ਚਿਰੋਕਣੀ ਸਦਰ ਸੀ, ਚਿਰੋਕਣੀ ਬੜੇ ਚਿਰ ਦੇ, ਕਿ ਉਹ ਵੀ ਆਪਣੇ ਨਿੱਕੇ ਲੜਕੇ ਨੂੰ ਅਜਿਹੇ ਸਕੂਲ ਵਿੱਚ ਦਾਖਲ ਕਰਾਏ। ਜਿਹੜਾ ਪੈਰਾਗ੍ਰਾਫ ਪੜ੍ਹਾਂਗੇ ਉਹਨਾਂ ਦੇ ਹੀ ਸ਼ਬਦ ਅਰਥ ਦਿੱਤੇ ਹੋਏ ਨੇ, ਨਾਲ ਔਖੇ ਸ਼ਬਦਾਂ ਦੇ ਅਰਥ, ਵਿਉਂਤ ਤਰਕੀਬ ਜਾਂ ਢੰਗ। ਚਿਰ ਸੋਚੀ, ਦੇਰ ਪਹਿਲਾਂ ਸੋਚੀ, ਚਿਰ ਯਾਨੀ ਕਿ ਦੇਰ ਪਹਿਲਾਂ, ਚਿਰੋਕਣੀ ਅਤੇ ਚਿਰ ਸੋਚੀ ਇੱਕ ਹੀ ਚੀਜ਼ ਹੈ। ਸਦਰ ਖਾਹਿਸ਼ ਜਾਂ ਲਾਲਸਾ, ਫੜਾਂ ਕਮੀਆਂ ਘਾਟਾ, ਚਾਹ ਮੁਨਾਰ ਚਾਹ ਮਲਾਰ ਲਾਡ ਪਿਆਰ, ਪਰਵੀਨ ਨਿਪੁੰਨ ਮਾਹਰ, ਸ਼ਖਸੀਅਤ ਵਿਅਕਤੀਤਾ, ਅਵਸਰ ਮੌਕਾ, ਬੇਲਾਗ ਨਿਰਪੱਖ, ਨਿਖਰੇ ਭੁਖਰੇ ਲਿਸ਼ਕੇ ਪੁਸ਼ਕੇ, ਉਸਤਾਨੀਆਂ ਪੜ੍ਹਾਉਣ ਵਾਲੀਆਂ ਇਸਤਰੀਆਂ ਅਧਿਆਪਿਕਾਵਾਂ, ਉਸਤਾਨੀਆਂ ਨਹੀਂ ਹੋਣਾ ਚਾਹੀਦਾ, ਉਸਤਾਦ ਨਹੀਂ ਹੋਣਾ ਚਾਹੀਦਾ ਹੈ, ਉਸਤਾਨੀਆਂ ਲਿਖਿਆ, ਅਧਿਆਪਿਕਾਵਾਂ, ਝਿਜਕ ਸੰਗ ਸ਼ਰਮ, ਉਤਸਾਹ ਭਰਪੂਰ ਹੌਸਲੇ ਨਾਲ
ਭਰਿਆ। ਚਿਰੋਕਣੀ ਬਹੁਤ ਚਿਰਾਂ ਦੀ, ਕਾਫੀ ਦੇਰ ਦੀ। ਠੀਕ ਹੈ, ਜਨਮਦਿਨ ਪਹਿਲਾਂ ਆਪਾਂ ਲੇਖਕ ਬਾਰੇ ਪੜ੍ਹਿਆ, ਫਿਰ ਜਨਮਦਿਨ ਪਾਠ ਦਾ ਮੂਲ ਪਾਠ ਪੜ੍ਹਿਆ, ਮੂਲ ਪਾਠ ਪੜ੍ਹ ਲਿਆ। ਹੁਣ ਆਪਾਂ ਮੂਲ ਪਾਠ ਦੇ ਫਸਟ ਸਟੈਂਜੇ ਦੇ ਸ਼ਬਦ ਅਰਥ ਵੀ ਪੜ੍ਹ ਲਏ। ਤਾਂ ਕੱਲ੍ਹ ਆਪਾਂ ਐਸੇ ਦਾ ਹੀ ਦੂਸਰਾ ਸਟੈਂਜਾ ਪੜ੍ਹਾਂਗੇ, ਬਨੰਗੀ ਬੁੱਕ ਦਾ ਦੂਸਰਾ ਸਟੈਂਜਾ ਪੜ੍ਹਾਂਗੇ, ਨੰਬਰ 2। ਧੰਨਵਾਦ।